ਰਾਮਕਲੀ ਮਹੱਲਾ ਪੰਜਵਾ। ਰਤਨ ਜਵੇਹਰ ਨਾਮ ਸਤ ਸੰਤੋਖ ਗਿਆਨ, ਸੁਖ ਸਹਿਜ ਦਇਆ ਕਾ ਪੋਤਾ, ਹਰ ਭਗਤਾਂ ਹਵਾਲੇ ਹੋਤਾ। ਮੇਰੇ ਰਾਮ ਕੋ ਭੰਡਾਰ, ਖਾਤ ਖਰਚ ਕਛ ਤੋਟ ਨਾ ਆਵੈ, ਅੰਤ ਨਹੀਂ ਹਰ ਪਾਰਾਵਾਰ ਰਹਾਓ। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ, ਜਿਹੜਾ ਰਤਨ ਤੇ ਜਵੇਹਰ ਹੈਗਾ ਉਹ ਨਾਮ ਹੈਗਾ। ਰਤਨ ਵੀ ਬਹੁਤ ਕੀਮਤੀ ਹੁੰਦਾ ਤੇ ਜਵੇਹਰ ਵੀ ਬਹੁਤ ਕੀਮਤੀ ਹੈ। ਇਹਦਾ ਮਤਲਬ ਹੈ ਕਿ ਸਭ ਤੋਂ ਜਿਹੜੀ ਕੀਮਤੀ ਵਸਤੂ ਹੈਗੀ ਉਹ ਨਾਮ ਹੈਗੇ ਆ। ਸਤ ਸੰਤੋਖ ਗਿਆਨ, ਸੱਚੇ ਸੰਤੋਖ ਤੋਂ ਜਿਹੜਾ ਪੈਦਾ ਹੋਣ ਵਾਲਾ ਗਿਆਨ ਹੈ ਉਹੀ ਰਤਨ ਆ, ਉਹੀ ਜਵੇਹਰ ਆ, ਉਹੀ ਨਾਮ ਹੈਗਾ। ਇੱਕ ਸੰਤੋਖ ਹੁੰਦਾ ਹੈ, ਇੱਕ ਸਤ ਸੰਤੋਖ ਹੁੰਦਾ ਹੈਗਾ। ਦਇਆ ਕਪਾ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀਆ ਕਾ ਹੈ ਤਾਂ ਪਾਂਡੇ ਕਤ। ਕਹਿੰਦੇ ਦਇਆ ਦੀ ਕਪਾਹ ਹੋਵੇ, ਜਿਹੜਾ ਸੰਤੋਖ ਦਾ ਸੂਤ ਹੋਵੇ, ਜਿਹਦੇ ਨਾਲ ਮਨ ਵਿੱਚ ਸੰਤੋਖ ਆ ਜਾਵੇ, ਉਹ ਗਿਆਨ ਹੋਵੇ। ਜਤਨ ਦੀਆਂ ਫਿਰ ਗੰਢਾਂ ਅੱਗੇ ਹੈ ਕਿ ਮਨ ਨੂੰ ਸੱਚ ਅਨੁਸਾਰ ਚਲਾਉਣਾ ਹੈਗਾ, ਇਹ ਤਪ ਹੈਗਾ। ਤੇ ਸੱਚ ਦੇ ਵੱਟ ਦੇਣੇ ਹੈ। ਸੱਚ ਦਾ ਮਤਲਬ ਹੁਕਮ ਅਨੁਸਾਰ ਹੀ ਚਲਾਉਣਾ। ਜਤ ਭਾਰਾ ਧੀਰਜ ਸੁਨਿਆਰ, ਆਰਣ ਮਤ ਵੇਦ ਹਥਿਆਰ। ਕਿਵੇਂ ਜਤ ਦਾ ਭਾਰਾ ਕਰਨਾ ਹੈ, ਅੰਦਰ ਜਿਹੜਾ ਧੀਰਜ ਹੈਗਾ ਉਹ ਸੁਨਿਆਰ ਜਿਵੇਂ ਧੀਰਜ ਨਾਲ ਹੌਲੀ ਹੌਲੀ ਸੋਨੇ ਨੂੰ ਕੱਢਦਾ, ਇੱਦਾਂ ਜਿਹੜਾ ਅੰਦਰ ਬੈਠਾ ਹੈਗਾ ਮੂਲ ਹੈਗਾ ਉਹ ਸੁਨਿਆਰ ਹੈਗਾ, ਉਹ ਆਪਣਾ ਮੂਲ ਹੈਗਾ। ਆਹਰਣ ਮੱਤ ਜਿਹੜੀ ਉਹ ਆਹਰਣ ਬਣਾਉਣੀ ਹੈਗੀ ਤਾਂ ਉੱਤੇ ਵੇਦ ਦਾ ਜਿਹੜਾ ਹੈਗਾ ਥੋੜ੍ਹਾ ਮਾਰਨਾ ਹੈਗਾ। ਵੇਦ ਹਥਿਆਰ, ਵੇਦ ਦੇ ਹਥਿਆਰ ਨਾਲ। ਹੁਣ ਵੇਦ ਦਾ ਹਥਿਆਰ ਦਾ ਮਤਲਬ ਜਿਹੜਾ ਸੱਚ ਦਾ ਗਿਆਨ ਉੱਪਰ ਲੱਦਣਾ, ਕਿ ਮਨ ਕਾ ਪੈਖਰ ਤੋਂ ਛੁੱਟੇ ਜੋ ਉੱਪਰ ਲਾਦਾ। ਮਨ ਤਾਂ ਝੂਠ ਨੂੰ ਛੱਡਦਾ ਹੈ ਜਿਵੇਂ ਜਿਵੇਂ ਇਹਨੂੰ ਸੱਚ ਦਾ ਗਿਆਨ ਮਿਲਦਾ ਹੈਗਾ। ਸੁਖ ਸਹਿਜ ਦਇਆ ਕਾ ਪੋਤਾ, ਹਰ ਭਗਤਾਂ ਹਵਾਲੇ ਹੋਤਾ। ਜਿਹੜਾ ਸੁੱਖ ਹੈਗਾ, ਜਿਹੜਾ ਜਾਗਰਤ ਅਵਸਥਾ ਹੈਗੀ ਆ, ਉਹਦੇ ਵਿੱਚ ਉਹ ਦਇਆ ਪੈਦਾ ਹੁੰਦੀ ਹੈ। ਦਇਆ ਕਾ ਪੋਤਾ, ਜਿਹੜਾ ਅਸਲੀ ਪੁੰਨਦਾਨ ਉਹ ਹੈਗਾ। ਕਹਿੰਦੇ ਦਇਆ ਜਾਣੇ ਜੀ ਕੀ, ਕਿਛ ਪੁੰਨਦਾਨ ਕਰੇ। ਜੀ ਦੀ ਦਇਆ ਜਾਣਨੀ, ਜੀ ਨੂੰ ਕਿਹੜੀ ਚੀਜ਼ ਦੀ ਲੋੜ ਹੈਗੀ। ਜਿਹੜੀ ਆਤਮਾ ਹੈਗੀ ਉਹਨੂੰ ਕਿਹੜੀ ਚੀਜ਼ ਦੀ ਲੋੜ, ਆਪਣਾ ਮੂਲ ਉਹਨੂੰ ਕਿਹੜੀ ਚੀਜ਼ ਦੀ ਲੋੜ ਹੈ। ਉਹਨੂੰ ਸੱਚ ਦੇ ਗਿਆਨ ਦੀ ਲੋੜ ਹੈ, ਉਹਨੂੰ ਆਤਮ ਗਿਆਨ ਦੀ ਲੋੜ ਹੈ, ਉਹਨੂੰ ਬ੍ਰਹਮ ਗਿਆਨ ਦੀ ਲੋੜ ਹੈ। ਜਾਗਰਤ ਅਵਸਥਾ ਜਿਹਦੀ ਹੋ ਜਾਂਦੀ ਹੈ, ਉਹ ਫਿਰ ਉਹਦੇ ਵਿੱਚ ਜਿਹੜਾ ਗਿਆਨ ਪੈਦਾ ਹੁੰਦਾ ਉਹ ਜੀ ਦਇਆ ਦਾ ਹੁੰਦਾ। ਜੀ ਨੂੰ ਦਇਆ ਦੇਣ ਵਾਲਾ ਹੁੰਦਾ ਵਾ। ਸੰਸਾਰੀ ਜਿਹੜਾ ਪੰਜ ਭੂਤਕ ਸਰੀਰ ਹੈਗਾ ਉਹਦੀਆਂ ਲੋੜਾਂ ਪੂਰਤੀਆਂ ਕਰਨ ਵਾਲਾ ਨਹੀਂ ਹੁੰਦਾ ਹੈਗਾ। ਉਹਨਾਂ ਦੀਆਂ ਇੱਛਾ ਪੂਰਤੀਆਂ ਦੀ ਗੱਲ ਨਹੀਂ ਉਹ ਕਰਦਾ, ਉਹ ਸੱਚ ਦੀ ਗੱਲ ਕਰਦਾ ਕਿ ਭਾਈ ਤੂੰ ਆਇਆ ਇੱਥੇ ਲਾਹਾ ਲੈਣਾ ਹੈਗਾ, ਤੇ ਲਾਹਾ ਤਾਂ ਹੀ ਹੈਗਾ ਜੇ ਆਪਣੀ ਬੁੱਧੀ ਨੂੰ ਨਿਰਮਲ ਕਰਕੇ ਲੈ ਜਾਵੇਂ। ਹਰ ਭਗਤਾਂ ਹਵਾਲੇ ਹੋਤਾ, ਜਿਹੜੇ ਹਰ ਦੇ ਭਗਤ ਹੁੰਦੇ ਹਨ, ਜਿਹੜੇ ਹਰ ਕੇ ਸੰਤ ਹੁੰਦੇ ਹਨ, ਉਹਨਾਂ ਨੇ ਜਿਹੜਾ ਮਨ ਵਸ ਆਪਣੇ ਕੀਤਾ ਹੁੰਦਾ ਹੈ, ਜਿਹੜੀਆਂ ਮਨ ਦੀਆਂ ਇੱਛਾਵਾਂ 'ਤੇ ਕੰਟਰੋਲ ਕੀਤਾ ਹੁੰਦਾ ਹੈ, ਉਹਨਾਂ ਨੇ ਬਾਹਰ ਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਹੁੰਦਾ ਹੈ, ਤਾਂ ਉਹਨਾਂ ਦੀ ਜਾਗਰਤ ਅਵਸਥਾ ਹੁੰਦੀ ਹੈ। ਅਤੇ ਤਾਂ ਉਹਨਾਂ ਦਾ ਜਿਹੜਾ ਗਿਆਨ ਹੈਗਾ ਉਹ ਦੂਸਰਿਆਂ ਨੂੰ ਵੀ ਸੁੱਖ ਦੇਣ ਵਾਲਾ ਹੁੰਦਾ ਹੈਗਾ। ਦੂਸਰਿਆਂ ਦੀ ਵੀ ਅਵਸਥਾ ਚੇਂਜ ਹੋ ਸਕਦੀ ਹੈ ਜੇ ਉਹ ਇਸ ਗਿਆਨ ਨੂੰ ਮੰਨ ਲੈਣ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ। ਮੇਰੇ ਰਾਮ ਕੋ ਭੰਡਾਰ, ਖਾਤ ਖਰਚ ਕਛ ਤੋਟ ਨਾ ਆਵੈ, ਅੰਤ ਨਹੀਂ ਹਰ ਪਾਰਾਵਾਰ ਰਹਾਓ। ਕਹਿੰਦੇ ਜਿਹੜਾ ਮੇਰੇ ਰਾਮ ਦੇ ਕੋਲ ਭੰਡਾਰ ਹੈਗਾ, ਕਾਹਦਾ ਭੰਡਾਰ ਹੈ? ਕਹਿੰਦੇ ਆਖਣ ਤੋਟ ਨਾ ਭਗਤੀ ਭੰਡਾਰੀ, ਭਰਪੁਰ ਰਹਿਆ ਸੋਈ। ਆਖਦੇ ਆ ਜਦੋਂ ਜਿਹੜਾ ਸੱਚ ਦਾ ਗਿਆਨ ਹੈ, ਗੁਰਬਾਣੀ ਦਾ ਉਪਦੇਸ਼ ਹੈ, ਉਹਨੂੰ ਜਦੋਂ ਸਮਝ ਕੇ ਆਪ ਵੀ ਸਮਝਦੇ ਹਾਂ ਤਾਂ ਦੂਸਰਿਆਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦਾ ਜਿਹੜਾ ਭੰਡਾਰ ਹੈਗਾ, ਕਹਿੰਦੇ ਖਾਤ ਖਰਚ ਕਛ ਤੋਟ ਨਾ ਆਵੇ। ਉਹਨੂੰ ਖਾਂਦਿਆਂ ਅਤੇ ਖਰਚਦਿਆਂ ਕੋਈ ਕੁਝ ਕਮੀ ਨਹੀਂ ਆਉਂਦੀ, ਕਿਉਂਕਿ ਅੰਤ ਨਹੀਂ ਹਰ ਪਾਰਾਵਾਰ। ਕਿਉਂਕਿ ਜਿਹੜਾ ਆਪਣਾ ਮੂਲ ਹੈ ਜਾਂ ਜਿਹੜਾ ਹੁਕਮ ਹੈ, ਉਹਦਾ ਜਿਹੜਾ ਪਾਰਾਵਾਰ ਨਹੀਂ ਜਾਣਿਆ ਜਾ ਸਕਦਾ ਹੈ, ਕਿਉਂਕਿ ਉਹਦੀ ਜਿਹੜੀ ਮਹਿਮਾ ਹੈਗੀ ਆ, ਮਹਿਮਾ ਅਗਾਧ ਬਹੁਤ ਹੈਗੀ ਆ। ਰਹਾਓ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ, ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਹੁਣ ਜਿਹੜਾ ਇਹ ਕੀਰਤਨ ਹੈ ਨਿਰਮੋਲਕ ਹੀਰਾ ਹੈ, ਪਰ ਇੱਥੇ ਤਾਂ ਆਪਾਂ ਜਿਹੜਾ ਹੈਗਾ ਸ਼ਬਦ ਪੜ੍ਹਨ ਨੂੰ ਹੀ ਕੀਰਤਨ ਕਹਿ ਦਿੱਤਾ। ਹੁਣ ਇਸ ਕਰਕੇ ਜਦੋਂ ਰਾਗੀ ਸਿੰਘ ਸ਼ਬਦ ਪੜ੍ਹਦੇ ਹਨ, ਉਹਨੂੰ ਸ਼ਬਦ ਪੜ੍ਹਨਾ ਗੁਰਬਾਣੀ ਕਹਿੰਦੀ ਹੈਗੀ ਆ, ਉਹਨੂੰ ਕੀਰਤਨ ਕਰਨਾ ਨਹੀਂ ਕਹਿੰਦੇ ਹਨ। ਕੀਰਤਨ ਗੁਰਬਾਣੀ ਵਿੱਚ ਕੀਰਤਨ ਦੀ ਵਿਆਖਿਆ ਆਈ ਹੈ, ਆਨੰਦਨ ਕੀਰਤਨ ਕੇਵਲ ਬਖਾਨ, ਗ੍ਰਸਤ ਮੈਂ ਸੋਈ ਨਿਰਵਾਣ। ਕਹਿੰਦੇ ਗ੍ਰਸਤ ਵਿੱਚ ਉਹੀ ਨਿਰਵਾਣ ਹੈਗਾ। ਆਨੰਦਨ ਜਿਹੜਾ ਹਮੇਸ਼ਾ ਹੀ ਗੁਰਬਾਣੀ ਦੇ ਸ਼ਬਦ, ਗੁਰਬਾਣੀ ਦੇ ਹੁਕਮ, ਜੋ ਵੀ ਗੁਰਬਾਣੀ ਦਾ ਉਪਦੇਸ਼ ਹੈ ਉਹਦੀ ਸਿਫਤ ਸਲਾਹ ਕਰਦਾ ਹੈਗਾ, ਉਹਦੀ ਵਿਆਖਿਆ ਕਰਦਾ ਹੈ, ਉਹਨੂੰ ਕੀਰਤਨ ਕਰਨਾ ਕਿਹਾ ਗਿਆ ਹੈ। ਇਸ ਕੀਰਤਨ ਨੂੰ ਕਿ ਆਨੰਦ ਗੁਣੀ ਗਹੀਰਾ, ਇਹ ਆਨੰਦ ਦੇਣ ਵਾਲਾ ਹੈਗਾ ਅਤੇ ਗੁਣੀ ਗਹੀਰਾ ਹੈਗਾ। ਬਹੁਤ ਹੀ ਇਹਦੇ ਵਿੱਚ ਗੂੜ ਗਿਆਨ ਹੈਗਾ, ਗੁਣ ਪੈਦਾ ਕਰਨ ਵਾਲਾ ਗਿਆਨ ਹੈਗਾ।
ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਹੁਣ ਇਹਦੀ ਜਿਹੜੀ ਕੁੰਜੀ ਕਹਿੰਦੇ ਸੰਤਾਂ ਦੇ ਹੱਥ ਵਿੱਚ ਹੁੰਦੀ ਹੈ। ਹੁਣ ਸੰਤ ਤਾਂ ਜਿਹੜੇ ਹੈਗੇ ਆ ਸਾਰੇ ਇੱਛਾ ਪੂਰਤੀਆਂ ਦੀ ਗੱਲ ਕਰਦੇ ਹਨ। ਗੁਰਬਾਣੀ ਸੰਤ ਕਿਹਨੂੰ ਕਹਿੰਦੀ? ਕਹਿੰਦੇ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਹੁਣ ਜਿਹੜੇ ਇੱਕ ਹਰ ਕੇ ਸੰਤ ਹੁੰਦੇ ਕਿ ਬਨਾਰਸ ਕੇ ਠੱਗ ਹੁੰਦੇ ਹਨ, ਜਿਹੜੇ ਆਪਣਾ ਧਿਆਨ ਬਾਹਰਮੁਖੀ ਜੋੜਨ ਦੀ ਕੋਸ਼ਿਸ਼ ਕਰਦੇ ਹਨ, ਤੀਰਥ ਸਥਾਨਾਂ ਨਾਲ, ਪਾਠ ਪੂਜਾਵਾਂ ਦੇ ਨਾਲ, ਸੱਚ ਦੀ ਗੱਲ ਇਹ ਨਹੀਂ ਕਰਦੇ, ਉਹ ਬਨਾਰਸ ਕੇ ਠੱਗ ਹੁੰਦੇ ਹਨ। ਪਰ ਜਿਹੜੇ ਗੁਰਬਾਣੀ ਦੇ ਉਪਦੇਸ਼ ਅਨੁਸਾਰ ਚੱਲਣ ਦੀ ਗੱਲ ਕਰਦੇ ਹਨ, ਹੁਕਮ ਅਨੁਸਾਰ ਚੱਲਣ ਦੀ ਗੱਲ ਕਰਦੇ ਹਨ, ਜਿਹੜਾ ਆਪਣਾ ਅੰਦਰ ਮੂਲ ਬੈਠਾ ਹੈ, ਜਿਹੜਾ ਹੁਕਮੀ ਬੰਦਾ ਹੈ, ਉਹਨੂੰ ਸੰਤ ਕਿਹਾ ਹੈ। ਸੰਤ ਕੇ ਦੁਖੀ ਥਾਨ ਭ੍ਰਸ਼ਟ ਹੋਏ। ਹੁਣ ਸੰਤ ਦੀ ਜਿਹੜਾ ਖਿਲਾਫਤ ਵਿਰੋਧ ਕਰਦਾ ਹੈ, ਉਹਦਾ ਜਿਹੜਾ ਹਿਰਦਾ ਭ੍ਰਸ਼ਟ ਹੋ ਜਾਂਦਾ ਹੈ। ਉਹਦਾ ਮਤਲਬ ਇਹ ਹੈ ਕਿ ਜਿਹੜਾ ਸੰਤ ਹੈਗਾ ਉਹਦੀ ਸੇਵਾ ਸ਼ਬਦ ਵਿਚਾਰ ਹੈਗੀ ਆ, ਉਹਨੂੰ ਗਿਆਨ ਭੋਜਨ, ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹਨੂੰ ਗਿਆਨ ਭੋਜਨ ਚਾਹੀਦਾ। ਆਪਾਂ ਗਿਆਨ ਭੋਜਨ ਦੀ ਬਜਾਏ ਆਪ ਜਿਹੜਾ ਮਨ ਹੈਗਾ ਸੰਸਾਰੀ ਇੱਛਾ ਵਿੱਚ ਹੀ ਫਸਾਈ ਜਾਂਦੇ ਆ, ਉਹਦੇ ਨਾਲ ਜਿਹੜਾ ਹੈਗਾ ਉਹਦੀ ਜਿਹੜੀ ਅਵਸਥਾ ਵਿੱਚ ਚੇਂਜ ਨਹੀਂ ਆਉਂਦੀ, ਕਿਉਂਕਿ ਉਹਨੂੰ ਤਾਂ ਸੱਚ ਚਾਹੀਦਾ। ਸੱਚ ਦੀ ਜਗ੍ਹਾ ਜੇ ਝੂਠ ਦੇਵਾਂਗੇ, ਜੇ ਜ਼ਹਿਰ ਦੇਵਾਂਗੇ ਤਾਂ ਉਹ ਤਾਂ ਮਰੇਗਾ। ਉਹਦੇ ਨਾਲ ਜਿਹੜਾ ਆਪਣੀ ਬੁੱਧੀ ਦਾ ਨੁਕਸਾਨ ਹੋਵੇਗਾ ਹੀ। ਇਸ ਕਰ ਜਿਹੜੀ ਅਨਹਦ ਬਾਣੀ ਹੈਗੀ ਆ, ਹੱਦਬੰਦੀ ਤੋਂ ਪਰੇ ਹੈਗੀ। ਜਿਹੜਾ ਸ਼ਬਦ ਗੁਰੂ ਨੂੰ ਅਨਹਦ ਬਾਣੀ ਕਿਹਾ ਗਿਆ। ਅਨਹਦ ਬਾਣੀ ਜਿਹੜੀ ਪੂੰਜੀ ਹੈਗੀ, ਅਨਹਦ ਬਾਣੀ ਦਾ ਜਿਹੜਾ ਗਿਆਨ ਹੈਗਾ ਉਹ ਜਿਹੜਾ ਗੁਰਮੁਖ ਹੁੰਦਾ ਉਹਨੂੰ ਹੁੰਦਾ ਹੈ। ਸੰਤਨ ਹੱਥ ਰਾਖੀ ਕੁੰਜੀ, ਜਿਹੜਾ ਹੁਕਮ ਵਿੱਚ ਚੱਲਦਾ, ਹੁਕਮ ਅਨੁਸਾਰ ਹੀ ਹੁੰਦਾ ਹੈਗਾ, ਉਹਨੂੰ ਇਹਦੀ ਸਮਝ ਹੁੰਦੀ ਹੈ। ਕੁੰਜੀ ਦਾ ਮਤਲਬ ਜਿਵੇਂ ਤੁਸੀਂ ਦੇਖਿਆ ਹੋਵੇਗਾ ਜਦੋਂ ਆਪਾਂ ਸਕੂਲਾਂ ਵਿੱਚ ਪੜ੍ਹਦੇ ਜਾਂ ਕਾਲਜਾਂ ਵਿੱਚ ਜਿੱਥੇ ਵੀ ਕੋਈ ਪੜ੍ਹਦਾ ਹੈ, ਅਤੇ ਉਹਨਾਂ ਦੀਆਂ ਜਿਹੜੀਆਂ ਹਰੇਕ ਮੈਥ ਦੀ ਕੁੰਜੀ, ਸਾਇੰਸ ਦੀ ਕੁੰਜੀ, ਇੱਦਾਂ ਡਿਫਰੈਂਟ ਜਿਹੜੇ ਸਬਜੈਕਟ ਹੁੰਦੇ ਉਹਨਾਂ ਦੀਆਂ ਕੁੰਜੀਆਂ ਬਣਾਈਆਂ ਹੁੰਦੀਆਂ, ਬੁੱਕ ਬਣਾਈ ਹੁੰਦੀ ਜਿਹਦੇ ਵਿੱਚ ਉਹਦੇ ਕੁਐਸਚਨ ਆਨਸਰ ਹੁੰਦੇ ਆ, ਉਹਨੂੰ ਕੁੰਜੀ ਕਹਿੰਦੇ ਹੈਗੇ। ਇਸੇ ਤਰ੍ਹਾਂ ਜਿਹੜਾ ਗੁਰਮੁਖ ਹੁੰਦਾ ਹੈ, ਉਹਨੇ ਕਿਉਂਕਿ ਉਹਨੇ ਆਪਣੇ ਮਨ ਨੂੰ ਮਾਰਿਆ ਹੁੰਦਾ ਸੱਚ ਦੀ ਕਸਵੱਟੀ ਲਾ ਕੇ, ਅਤੇ ਉਹਨੂੰ ਸੱਚ ਦੀ ਸਮਝ ਹੁੰਦੀ ਹੈ। ਇਸ ਕਰਕੇ ਗੁਰਬਾਣੀ ਦੇ ਉਪਦੇਸ਼ ਦੀ ਜਿਹੜੀ ਸਮਝ ਹੋਣੀ ਆ, ਉਹਦੇ ਕੋਲ ਉਹਦੀ ਕੁੰਜੀ ਹੈ। ਕੁੰਜੀ ਦਾ ਮਤਲਬ ਉਹਨੂੰ ਉਹਦੇ ਵਿੱਚੋਂ ਜਿਹੜਾ ਗਿਆਨ ਹੈਗਾ, ਗੁਰਬਾਣੀ ਵਿੱਚ ਹਰ ਨਾਮ ਸਮਾਇਆ, ਉਹਦੀ ਸਮਝ ਹੈਗੀ ਆ, ਅਤੇ ਉਹ ਸਮਝ ਕੇ ਦੂਸਰਿਆਂ ਨੂੰ ਸਮਝਾ ਸਕਦਾ। ਇਸ ਕਰਕੇ ਉਹਦੇ ਕੋਲ ਕੁੰਜੀ ਹੈਗੀ ਆ। 10ਵੇਂ ਦੁਆਰ ਕੁੰਚੀ ਜਬ ਦੀਜੇ ਤੋ ਦਿਆਲ ਕਾ ਦਰਸ਼ਨ ਕੀਜੇ, ਕਿ ਜਦੋਂ 10ਵੇਂ ਦੁਆਰ ਦੇ ਵਿੱਚ ਇਹ ਕੁੰਜੀ ਦੇਵਾਂਗੇ ਤਾਂ ਜਾ ਕੇ ਦਿਆਲ ਦਾ ਦਰਸ਼ਨ ਹੋਣਾ। ਜਿਹੜਾ ਆਪਣਾ ਮੂਲ, ਉਹਦਾ ਦਰਸ਼ਨ ਤਾਂ ਹੀ ਹੋ ਸਕਦਾ ਜੇ ਆਪਾਂ ਨੂੰ ਉਹਦੇ ਗਿਆਨ, ਉਹਦੇ ਬਾਰੇ ਜਾਣਕਾਰੀ ਹੋਊਗੀ। ਜੇ ਆਪਾਂ ਨੂੰ ਜਾਣਕਾਰੀ ਨਹੀਂ ਤਾਂ ਆਪਾਂ ਤਾਂ ਬਾਹਰੇ ਚੀਜ਼ਾਂ ਨੂੰ ਸੱਚ ਮੰਨੀ ਜਾਂਦੇ ਹਨ, ਅਤੇ ਬਾਹਰੇ ਹਰਮੰਦਰ ਹੈਗਾ, ਬਾਹਰੇ ਜੋ ਕੁਛ ਵੀ ਹੈ ਆਪਾਂ ਉਹਨੂੰ ਸੱਚ ਮੰਨਿਆ ਹੋ ਗਿਆ। ਜੋਤਾਂ ਨੂੰ ਵੀ ਬਾਹਰੇ ਮੰਨੀ ਜਾਂਦੇ ਹੈਗੇ, ਅਤੇ ਬਾਹਰ ਜਿਹੜਾ ਧਿਆਨ ਬਾਹਰਮੁਖੀ ਹੋਇਆ ਹੈਗਾ। ਇਸ ਕਰਕੇ ਜਿਹੜੀ ਉਹ ਸੰਤ ਦੱਸਦੇ ਹਨ ਕਿ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਜਿਹੜਾ ਗੁਰਬਾਣੀ ਦਾ ਉਪਦੇਸ਼ ਆਪਾਂ ਨੂੰ ਇਹ ਗੱਲ ਸਮਝਾ ਰਿਹਾ ਕਿ ਜਿਹੜਾ ਸਭ ਕੁਛ ਘਰ ਮੈਂ, ਸਾਰਾ ਕੁਛ ਤੇਰੇ ਅੰਦਰ ਹੈਗਾ, ਅਤੇ ਤੂੰ ਅੰਦਰ ਵੱਲ ਧਿਆਨ ਕਰ, ਤੂੰ ਅੰਦਰ ਨੂੰ ਸਮਝ ਆਪਣੇ, ਤੇਰੇ ਅੰਦਰ ਕੀ ਹੈ। ਹੁਣ ਜਦੋਂ ਅੰਦਰ ਆਪਾਂ ਪਹਿਲਾਂ ਸਮਝਾਂਗੇ ਤਾਂ ਆਪਣੇ ਅੰਦਰ ਅਗਿਆਨਤਾ ਹੁੰਦੀ ਹੈ। ਜੋ ਸੰਸਾਰ ਵਿੱਚੋਂ ਸੁਣਿਆ ਸੁਣਾਇਆ ਹੁੰਦਾ ਉਹ ਗੱਲਾਂ ਹੁੰਦੀਆਂ ਹਨ, ਅਤੇ ਆਪਾਂ ਉਹਨਾਂ ਦਾ ਹੀ ਪ੍ਰਚਾਰ ਕਰੀ ਜਾਂਦੇ ਹਾਂ। ਪਰ ਜਿਹੜੀ ਗੁਰਬਾਣੀ ਦੀ ਮੱਤ, ਗੁਰ ਕੀ ਮਤੁ ਲੈ ਆਨੇ ਭਗਤੀ ਬਿਨਾ ਬਹੁ ਡੂਬੇ ਸਿਆਣੇ, ਕਿ ਗੁਰ ਦੀ ਮੱਤ ਲੈ, ਗੁਰਬਾਣੀ ਦੇ ਉਪਦੇਸ਼ ਵਾਲੀ ਮੱਤ ਲੈ, ਕਿਉਂਕਿ ਇਹ ਮੱਤ ਤੋਂ ਬਗੈਰ ਹੋਰ ਜਿੰਨੇ ਵੀ ਆ ਸਾਰੇ ਡੁਬਾਉਣ ਵਾਲੇ ਹੈਗੇ, ਡੋਬਣ ਵਾਲੀਆਂ ਮੱਤਾਂ ਹੈਗੇ। ਕਹਿੰਦੇ ਫਾਸਨ ਕੀ ਵਿਧ ਸਭ ਕੋਈ ਜਾਣੇ, ਛੂਟਣ ਕੀ ਇੱਕ ਕੋਈ। ਫਸਾਉਣ ਵਾਲੀਆਂ ਵਿਧੀਆਂ ਸਾਰੇ ਜਾਣਦੇ ਆ, ਛੁੱਟਣ ਦੀ ਇੱਕੋ ਇੱਕ ਇਹ ਵਿਧੀ ਹੈ, ਗੁਰਮਤ ਹੈਗੀ ਆ। ਗੁਰਮਤ ਦਾ ਗਿਆਨ ਹੈ, ਗੁਰਬਾਣੀ ਦਾ ਉਪਦੇਸ਼ ਹੈ। ਇਹਦੇ ਨਾਲ ਆਪਾਂ ਸੱਚ ਨੂੰ ਸਮਝ ਸਕਦੇ, ਆਪਣੇ ਅੰਦਰੋਂ ਗਿਆਨਤਾ ਕੱਢ ਸਕਦੇ ਹਨ। ਇਸ ਤਰ੍ਹਾਂ ਇਹ ਜਿਹੜੀ ਬਾਣੀ ਲਿਖੀ ਹੈ, ਕੁੰਜੀ ਹੈ, ਸੱਚ ਨੂੰ ਸਮਝਣ ਦੀ ਕੁੰਜੀ ਹੈ। ਇਹਨੂੰ ਕਿਹਾ ਗਿਆ ਗਿਆਨ ਅੰਜਨ ਗੁਰਦਿਆ ਅਗਿਆਨ ਅੰਧੇਰ ਵਿਨਾਸ਼। ਹੁਣ ਇਹ ਗਿਆਨ ਅੰਜਨ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਮਿਲਿਆ ਹੈਗਾ, ਅਤੇ ਇਹਦੀ ਅੱਖਾਂ ਵਿੱਚ ਪੈ ਲਈਏ ਤਾਂ ਮਨ ਕਾ ਸੂਤਕ ਲੋਭ ਹੈ, ਜੀਭਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ, ਪਰਤਰੀਆ ਪਰਤਨ ਰੂਪ। ਜੀਵ ਦੀ ਗੱਲ ਨਹੀਂ ਹੈ, ਜੀਭਾ ਦਾ ਮਤਲਬ ਹੈਗਾ ਜਿਹੜੀ ਬੁੱਧੀ ਹੈ, ਬੁੱਧੀ ਵਿੱਚ ਬੁੱਧੀ ਨੂੰ ਸੂਤਕ ਕਾਹਦਾ ਹੈਗਾ, ਬੁੱਧੀ ਨੂੰ ਸੂਤਕ ਮਨ, ਬੁੱਧੀ ਨੂੰ ਸੂਤਕ ਹੈਗਾ ਕੂੜ ਦਾ, ਝੂਠ ਦਾ। ਜਿੰਨੀਆਂ ਵੀ ਬਾਹਰ ਚੀਜ਼ਾਂ ਹੈਗੀਆਂ ਉਹਨੂੰ ਆਪਾਂ ਸੱਚ ਮੰਨਿਆ ਹੋਇਆ ਹੈਗਾ, ਇਸ ਕਰਕੇ ਇਹਨੂੰ ਸੂਤਕ ਲੱਗਿਆ। ਅੱਖਾਂ ਨੂੰ ਸੂਤਕ ਇਹ ਹੈਗਾ ਕਿ ਆਪਾਂ ਜਿਹੜਾ ਵੀ ਰੂਪ ਹੈਗਾ, ਜਿਹੜਾ ਪਹਿਲਾ ਜੋਤ ਹੈ, ਜੋਤ ਦੇ ਬਾਅਦ ਜਿਹੜਾ ਉਹਦੀ ਇੱਛਾ ਸ਼ਕਤੀ ਹੈ, ਉਹਦਾ ਰੂਪ ਹੈਗਾ। ਹੁਣ ਜਿਹੜੀਆਂ ਰੂਪ ਵਾਲੀਆਂ ਭਗਤੀਆਂ ਹਨ ਕਿ ਮੈਨੂੰ ਵਿਸ਼ਨੂੰ ਦੇ ਦਰਸ਼ਨ ਹੋਏ, ਮੈਨੂੰ ਕ੍ਰਿਸ਼ਨ ਦੇ ਹੋਏ, ਮੈਨੂੰ ਰਾਮ ਦੇ ਹੋਏ, ਕੋਈ ਕਹਿੰਦਾ ਮੈਨੂੰ ਗੁਰੂ ਨਾਨਕ ਦੇ ਹੀ ਹੋਏ ਆ, ਨਾਨਕਸਰ ਵਾਲਿਆਂ ਨੇ ਇਹ ਗੁਰੂ ਨਾਨਕ ਦੇ ਹੀ ਦਰਸ਼ਨ ਕਰ ਲਿਆ ਨਾ। ਇਹ ਜਿਹੜੀਆਂ ਭਗਤੀਆਂ ਹਨ, ਇਹ ਸਭ ਜਿਹੜੀਆਂ ਹੈਗੀਆਂ ਇਹ ਸੂਤਕ ਵਾਲੀਆਂ ਭਗਤੀਆਂ ਹਨ।
ਜਿਹੜਾ ਪਰਤਰੀ ਹੈ ਪਰਾਈਆਂ ਮੱਤਾਂ ਜੋ ਕਹਿ ਰਹੀਆਂ ਉਹਨਾਂ ਨੂੰ ਸੱਚ ਮੰਨਿਆ, ਤੇ ਫਿਰ ਸਿੱਖ ਤਾਂ ਆਪਾਂ ਰਹੇ ਹੀ ਨਹੀਂ ਹੈਗੇ। ਜੇ ਆਪਾਂ ਦੂਸਰੀਆਂ ਜਿਹੜੀਆਂ ਝੂਠੀਆਂ ਮੱਤਾਂ ਦੇ ਰੂਪ ਦੀ ਗੱਲ ਕਰਦੇ ਹਾਂ ਉਹਨਾਂ ਨੂੰ ਸੱਚ ਮੰਨਿਆ ਹੈ। ਪਰਤਰੀਆ ਪਰਤਨ ਰੂਪ, ਜਿਹੜੀਆਂ ਪਰਾਈਆਂ ਤਰੀਆਂ ਜੋ ਉੱਥੇ ਮਤਲਬ ਔਰਤਾਂ ਨਹੀਂ ਹੈਗਾ, ਤਰੀਆ ਦਾ ਮਤਲਬ ਜਿਹੜੀਆਂ ਤਰੀਆਂ ਮੱਤਾਂ ਹੈਗੀਆਂ ਉਹ ਸਰੀਰ ਨੂੰ ਸੱਚ ਮੰਨਦੀਆਂ। ਸੱਚ ਮੰਨਣ ਕਰਕੇ ਉਹਨਾਂ ਨੇ ਮੂਰਤੀਆਂ ਬਣਾਈਆਂ ਸੀ ਅਤੇ ਆਪਾਂ ਫੋਟੋਆਂ ਬਣਾ ਲਈਆਂ ਹਨ। ਇਸ ਕਰਕੇ ਆਪਾਂ ਕੋਲ ਵੀ ਜਿਹੜੀ ਮੱਤ ਹੈਗੀ ਉਹ ਹਿੰਦੂ ਮੱਤ ਹੀ ਹੈਗੀ ਜਾਂ ਸਨਾਤਨ ਮੱਤ ਹੀ ਹੈਗੀ, ਉਹਨੂੰ ਛੱਡਣਾ ਹੈਗਾ। ਛੱਡ ਤਾਂ ਹੀ ਸਕਦਾਂਗੇ ਜੇ ਗੁਰਬਾਣੀ ਦਾ ਉਪਦੇਸ਼ ਲਵਾਂਗੇ। ਅਨਹਦ ਗੁਣੀ ਗਹੀਰਾ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਜਿਹੜਾ ਕੀਰਤਨ ਨਿਰਮੋਲ ਖੀਰਾ, ਜਿਹੜਾ ਗੁਰਬਾਣੀ ਦੇ ਵਿੱਚ ਗਿਆਨ, ਗੁਰਬਾਣੀ ਵਿੱਚ ਨਾਮ ਸਮਾਇਆ ਹੋਇਆ ਹੈਗਾ ਉਹ ਹੀਰਾ ਹੈਗਾ। ਹੀਰਾ ਸੱਚ ਹੈਗਾ। ਹੀਰੇ ਹੀਰਾ ਬੇਦੀ ਪਵਨ ਮਨ ਸਹਿਜੇ ਰਹਿਓ ਸਮਾਈ, ਸਗਲ ਜੋਤ ਇਨ ਹੀਰੇ ਬੇਦੀ ਸਤਿਗੁਰ ਬਚਨੀ ਮੈਂ ਪਾਈ। ਜਿਹੜਾ ਮਨ ਹੈਗਾ ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲਏ ਪਛਾਣੀ। ਜਿਹੜੀ ਹਰ ਦੀ ਕਥਾ ਹੈਗੀ ਆ ਇਹ ਅਨਾਹਦ ਬਾਣੀ ਹੈਗੀ ਆ। ਸਭ ਤੋਂ ਉੱਤਮ ਹਰ ਕੀ ਕਥਾ, ਜਿਹੜੀ ਆਪਣੇ ਮੂਲ ਦੀ ਕਥਾ ਹੈਗੀ ਆ ਉਹ ਹਰ ਕੀ ਕਥਾ ਹੈਗੀ ਆ, ਇਹ ਅਨਾਹਦ ਬਾਣੀ ਹੈਗੀ ਆ। ਜੇ ਮਨ ਜਿਹੜਾ ਹੈਗਾ ਇਹ ਗੁਰਬਾਣੀ ਦੇ ਉਪਦੇਸ਼ ਨੂੰ ਮੰਨ ਲਵੇ ਤਾਂ ਇਹ ਆਪਣਾ ਹੀਰੇ ਹੀਰਾ ਵੇਦੀ ਪਵਨ ਮਨ, ਜਿਹੜਾ ਪਵਨ ਮਨ ਹੈਗਾ, ਜਿਹੜਾ ਮਨ ਪਵਨ ਦੀ ਤਰ੍ਹਾਂ ਤੇਜ਼ ਹੈਗਾ, ਉਹਨੂੰ ਬਸ ਕਰ ਲੈਂਦਾ ਆਪਣਾ ਮੂਲ, ਜੇ ਉਹਨੂੰ ਸੱਚ ਦਾ ਗਿਆਨ ਮਿਲ ਜਾਵੇ। ਅਤੇ ਪਰ ਇਹ ਜਿਹੜੀ ਹੈਗੀ ਆ ਕਿ ਸਾਰੀਆਂ ਜੋਤਾਂ ਜਿਹੜੀਆਂ ਸਾਰਿਆਂ ਦੇ ਹਿਰਦਿਆਂ ਦੇ ਵਿੱਚ, ਸਗਲ ਜੋਤ ਇਨ ਹੀਰੇ ਬੇਦੀ, ਹੁਣ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਜਿਹੜਾ ਹੈਗਾ ਉਹ ਸੱਚ ਹੈਗਾ। ਸਗਲ ਜੋਤ ਇਨ ਹੀਰੇ ਬੇਦੀ ਸਤਿਗੁਰ ਬਚਨੀ ਮੈਂ ਪਾਈ। ਸੱਚ ਦੇ ਗਿਆਨ ਦੇ ਬਚਨਾਂ, ਸੱਚ ਦੇ ਗੁਣਾਂ ਦੁਆਰਾ, ਸੱਚ ਦੇ ਬਚਨਾਂ ਨੂੰ ਆਪਣੇ ਅੰਦਰ ਧਾਰਨ ਕਰਨ ਦੇ ਨਾਲ ਇਹਦੀ ਸਮਝ ਆਈ ਹੈ। ਕਹਿੰਦੇ ਹਰ ਕੀ ਕਥਾ ਅਨਾਹਦ ਬਾਣੀ। ਹੁਣ ਜਿਹੜੀ ਹਰ ਦੀ ਕਥਾ ਅਨਾਹਦ ਬਾਣੀ ਨੂੰ ਕਿਹਾ ਹੈਗਾ, ਕੰਨਾਂ ਤੋਂ ਬਗੈਰ ਸੁਣਨ ਵਾਲੀ, ਜਿਹੜਾ ਸ਼ਬਦ ਗੁਰੂ ਉਹਨੂੰ ਕਿਹਾ ਗਿਆ ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲੈ ਪਛਾਣੀ। ਜੇ ਜਿਹੜਾ ਹੰਸ ਹੈਗਾ ਹੀਰਾ ਬਣ ਜਾਵੇ ਤਾਂ ਫਿਰ ਇਹ ਪਛਾਣ ਕਰ ਲੈਂਦਾ ਹੈ ਕੀ ਸੱਚ ਹੈ ਅਤੇ ਕੀ ਝੂਠ ਹੈਗਾ। ਇਸੇ ਕਰਕੇ ਬਲਹਾਰੀ ਗੁਰ ਆਪਣੇ ਦਿਓਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਸ ਕਰਕੇ ਸਤਿਗੁਰੂ ਨਾਨਕ ਦੇਵ ਜੀ ਦਾ ਵਚਨ ਹੈ ਕਿ ਮੈਂ ਆਪਣੇ ਗਿਆਨ ਤੋਂ ਬਲਹਾਰ ਜਾਂਦਾ ਹੈਗਾ। ਬਲਹਾਰੀ ਗੁਰ ਆਪਣੇ ਦਿਓਹਾੜੀ ਸਦਵਾਰ। ਜਦੋਂ ਉਹਦੇ ਅੱਗੇ ਆਪਣੀ ਅਗਿਆਨਤਾ ਨੂੰ ਛੱਡਿਆ, ਮਨ ਵੇਚੇ ਸਤਿਗੁਰ ਕੇ ਪਾਸ, ਉਹਦੇ ਅੱਗੇ ਆਪਣਾ ਤਨ ਮਨ ਧਨ ਸਭ ਸੌਂਪ, ਗੁਰ ਕੋ ਹੁਕਮ ਮੰਨੀਏ ਪਾਈਏ। ਉਹਦੇ ਅੱਗੇ ਤਨ ਮਨ ਸੌਂਪਿਆ ਅਤੇ ਉਹਨੇ ਦੱਸਿਆ ਕਿ ਜਿਹੜਾ ਮਾਨਸ ਤੋਂ ਦੇਵਤਾ ਕਿਵੇਂ ਬਣਿਆ ਜਾਂਦਾ ਹੈਗਾ। ਆਪਾਂ ਸਾਰੇ ਮਾਨਸ ਹੈਗੇ, ਜਿੰਨਾ ਚਿਰ ਆਪਣੇ ਆਪ ਨੂੰ ਸਰੀਰ ਸਮਝਦੇ ਮਾਨਸ ਹੈਗੇ, ਅਤੇ ਇਹ ਤੋਂ ਦੇਵਤਾ ਬਣ ਜਾਂਦਾ ਜੇ ਗੁਰਬਾਣੀ ਦਾ ਉਪਦੇਸ਼। ਸੱਚ ਦੇ ਗਿਆਨ ਨੂੰ ਬਹੁਤੀ ਦੇਰ ਨਹੀਂ ਲੱਗਦੀ, ਸਿਰਫ ਦੇਰ ਲੱਗਦੀ ਆਪਾਂ ਨੂੰ ਸਮਝਣ ਵਿੱਚ, ਆਪਾਂ ਨੂੰ ਇਹਦੇ ਮੰਨਣ ਵਿੱਚ। ਜੇ ਆਪਾਂ ਮੰਨ ਲਈਏ ਤਾਂ ਮੰਨੇ ਕੀ ਗਤ ਕਹੀ ਨਾ ਜਾਏ, ਫਿਰ ਮੰਨੇ ਦੀ ਗਤ ਜਿਹੜੀ ਕਹੀ ਨਹੀਂ ਜਾ ਸਕਦੀ ਹੈਗੀ ਹੈ। ਅਤੇ ਜੇ ਕੋਈ ਕਹੇ ਪਿੱਛੇ ਪਛਤਾਏ, ਜੇ ਕੋਈ ਸੱਚ ਨੂੰ ਮੰਨ ਲੈਂਦਾ ਉਹਦੀ ਜਿਹੜੀ ਗਤੀ ਕਿੰਨੀ ਤੇਜ਼ ਹੋ ਜਾਂਦੀ ਹੈ। ਜੇ ਕੋਈ ਕਹਿੰਦਾ ਉਹਦੇ ਬਾਰੇ ਤਾਂ ਉਹ ਪਿੱਛੇ ਪਛਤਾਊਗਾ ਹੀ ਹੈਗਾ। ਇਸ ਕਰਕੇ ਜਿਹੜਾ ਸੱਚ ਦਾ ਗਿਆਨ ਹੈਗਾ ਇਹਦੀ ਜਿਹੜੀ ਸ਼ਕਤੀ ਹੈਗੀ ਆ ਉਹ ਮਾਨਸ ਤੋਂ ਦੇਵਤਾ ਕਰਨ ਨੂੰ ਬਹੁਤਾ ਟਾਈਮ ਨਹੀਂ ਲਾਉਂਦੀ ਹੈਗੀ, ਸਿਰਫ ਮੰਨਣ ਦੀ ਹੀ ਲੋੜ ਹੈ। ਸੁਨ ਸੰਵਾਦ ਗੁਫਾ ਤੈ ਆਸਨ, ਕੇਵਲ ਬ੍ਰਹਮ ਪੂਰਨ ਤੈ ਬਾਸਨ, ਭਗਤ ਸੰਗ ਪ੍ਰਭ ਗੋਸ਼ਟ ਕਰਤ, ਤੈ ਹਰਖ ਨਾ ਸੋਗ ਨਾ ਜਨਮ ਨਾ ਮਰਤ। ਹੁਣ ਜਿਹੜਾ ਸੁੰਨ ਸਮਾਦ ਗੁਫਾ ਤੇ ਆਸਨ, ਉਹਨੂੰ ਸੁੰਨ ਸਮਾਦ ਅਨਹਤ ਹੈ ਨਾਦ। ਜਿਹੜਾ ਸੁੰਨ ਸਮਾਦ ਹੈਗਾ ਉੱਥੇ ਨਾਦ ਸੁਣਦਾ ਹੈਗਾ। ਨਾਦ ਸੁਣਨ ਦਾ ਮਤਲਬ ਇਹ ਨਹੀਂ ਹੈ ਕਿ ਕੋਈ ਆਵਾਜ਼ਾਂ ਸੁਣਦੀਆਂ। ਨਾਦ ਸੁਣਨ ਦਾ ਮਤਲਬ ਉੱਥੇ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ ਜਾਂ ਬਾਣੀ ਦੀ ਵਿਚਾਰ ਕਰਦੇ ਹਾਂ, ਉਹਦੇ ਵਿੱਚੋਂ ਸੱਚ ਦੀ ਸਮਝ ਆਉਂਦੀ ਹੈਗੀ ਆ। ਅਤੇ ਜਿਹੜਾ ਸੁੰਨ ਸਮਾਦ ਗੁਫਾ ਤੇ ਆਸਨ, ਕੇਵਲ ਬ੍ਰਹਮ ਪੂਰਨ ਤੈ ਬਾਸਨ, ਬੈਠ ਸਿਰਫ ਉਹੀ ਸਕਦਾ ਹੈਗਾ ਉੱਥੇ। ਸ਼ਬਦ ਦੀ ਵਿਚਾਰ ਸਿਰਫ ਉਹੀ ਕਰ ਸਕਦਾ ਜਿਹੜਾ ਪੂਰਨ ਬ੍ਰਹਮ ਹੋਵੇ। ਹੁਣ ਪੂਰਨ ਬ੍ਰਹਮ ਕਿਹਨੂੰ ਕਹਿੰਦੇ ਹੈਗੇ? ਪੂਰਨ ਬ੍ਰਹਮ ਉਹ ਹੁੰਦਾ ਹੈ ਜਿਹਨੇ ਆਪਣਾ ਮਨ ਅਤੇ ਚਿੱਤ ਜਿਹੜਾ ਹੈਗਾ ਇੱਕ ਕੀਤਾ ਹੁੰਦਾ ਹੈ ਹੁਕਮਸਾਰੀ, ਕਿਉਂਕਿ ਮੂਲ ਆਪਣਾ ਹੁਕਮਸਾਰੀ ਹੈ। ਮਨ ਨੂੰ ਜਿੱਤ ਲਿਆ ਹੈਗਾ। ਓਂਕਾਰ ਕੀਆ ਜਿਨ ਚਿੱਤ, ਜਿਹੜੇ ਚਿੱਤ ਨੇ ਆਪਣੇ ਮਨ ਨੂੰ ਜਿੱਤ ਲਿਆ ਉਹ ਓਂਕਾਰ ਬਣ ਜਾਂਦਾ ਹੈਗਾ। ਅਤੇ ਫਿਰ ਉਹ ਜਦੋਂ ਜਿੱਤ ਲੈਂਦਾ ਫਿਰ ਉਹ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਜਿਹੜਾ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਕਰ ਲੈਂਦਾ ਹੈਗਾ ਅਤੇ ਉਹਦਾ ਜਿਹੜਾ ਧਿਆਨ ਫਿਰ ਸੰਪੂਰਨ ਹੋ ਜਾਂਦਾ। ਫਿਰ ਉਹ ਬ੍ਰਹਮਾ ਅਤੇ ਬ੍ਰਹਮ ਇਕੱਠੇ, ਜਿਹੜਾ ਬ੍ਰਹਮਾ ਮਨ ਬਾਹਰ ਹੁੰਦਾ ਹੈ ਉਹ ਅੰਦਰਲਾ ਜਿਹੜਾ ਮੂਲ ਹੈਗਾ ਬ੍ਰਹਮ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਜਦੋਂ ਲੀਨ ਹੋ ਜਾਂਦਾ ਅਤੇ ਉਹ ਫਿਰ ਪੂਰਨ ਬ੍ਰਹਮ ਬਣਦਾ ਹੈਗਾ। ਪੂਰਨ ਬ੍ਰਹਮ ਜੇ ਪੂਰਾ ਹੀ ਹੋਇਆ ਹੈਗਾ, ਪੂਰਾ ਹੋ ਕੇ ਹੁਣ ਉਹਨੇ ਜਿਹੜੀ ਉਹ ਸ਼ਬਦ ਦੀ ਵਿਚਾਰ ਕਰਨੀ ਹੈ। ਕੇਵਲ ਬ੍ਰਹਮ ਪੂਰਨ ਤੈ ਬਾਸਨ, ਭਗਤ ਸੰਗ ਪ੍ਰਭ ਗੋਸ਼ਟ ਕਰਤ, ਤੈ ਹਰਖ ਨਾ ਸੋਗ ਨਾ ਜਨਮ ਨਾ ਮਰਤ।
ਹੁਣ ਭਗਤ ਸੰਗ ਪ੍ਰਭ ਗੋਸ਼ਟ ਕਰ, ਹੁਣ ਉੱਥੇ ਜਾ ਕੇ ਜਿਹੜਾ ਹੈਗਾ ਜਿਹਨੇ ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕਰ ਲਿਆ ਹੈਗਾ, ਹੁਣ ਉਹਦੀ ਜਿਹੜੀ ਗੋਸ਼ਟੀ ਸਿੱਧ ਗੋਸ਼ਟ ਹੁੰਦੀ ਆ, ਸੋਝੀ ਵਾਲੀ ਗੋਸ਼ਟੀ ਹੁੰਦੀ ਹੈ, ਜਦੋਂ ਉਹ ਸ਼ਬਦ ਦੀ ਵਿਚਾਰ ਕਰਦਾ, ਕਿਉਂਕਿ ਹਰੇਕ ਦੇ ਹਿਰਦੇ ਵਿੱਚ ਜਿਹੜਾ ਹੁਕਮ ਨੂੰ ਸਪਰਸ਼ ਕਰਦਾ ਹੈ, ਤੇ ਉੱਥੇ ਜਦੋਂ ਧਿਆਨ ਲਾ ਕੇ ਉਹ ਸ਼ਬਦ ਦੀ ਵਿਚਾਰ ਕਰਦਾ ਹੈ ਤੇ ਹੁਕਮ ਉਹਨੂੰ ਸੋਈ ਨਾਮ ਛਲ ਭਗਤੈ ਭਵ ਤਾਰਨ, ਫਿਰ ਉਹ ਫੁਰਨੇ ਰੂਪ ਵਿੱਚ ਜਿਹੜਾ ਸ਼ਬਦ ਉੱਥੇ ਉਹ ਆਪਾਂ ਨੂੰ ਗਿਆਨ ਮਿਲਦਾ ਹੈਗਾ ਅੱਗੇ ਤੋਂ ਅੱਗੇ, ਕਿਉਂਕਿ ਕੇਵਲ ਬ੍ਰਹਮ ਪੂਰਨ ਤੈ ਬਾਸਨ, ਜਿਹੜਾ ਪੂਰਨ ਬ੍ਰਹਮ ਹੈਗਾ ਅਜੇ ਉਹਦਾ ਧਿਆਨ ਇੱਕ ਮਨ ਇੱਕ ਚਿੱਤ ਹੋਇਆ ਹੈਗਾ। ਇੱਕ ਮਨ ਇੱਕ ਚਿੱਤ ਹੋ ਕੇ ਹੁਣ ਜਦੋਂ ਉਹ ਸ਼ਬਦ ਦੀ ਵਿਆਖਿਆ ਕਰੂਗਾ ਜਾਂ ਸ਼ਬਦ ਨੂੰ ਸਮਝੇਗਾ ਤੇ ਭਗਤ ਸੰਗੀ ਪ੍ਰਭ ਗੋਸ਼ਟ ਕਰ, ਉੱਥੇ ਫਿਰ ਉਹ ਆਪਣੇ ਮੂਲ ਜਿਹੜਾ ਹੈਗਾ ਆਪਣਾ ਉਹ ਮੂਲ ਅੱਗੇ ਹੁਕਮ ਨਾਲ ਗੋਸ਼ਟ ਹੁੰਦੀ ਹੈ, ਹੁਕਮ ਨਾਲ ਗੋਸ਼ਟੀ ਹੁੰਦੀ ਹੈ, ਉਹ ਸਿੱਧ ਗੋਸ਼ਟ ਹੁੰਦੀ ਹੈ। ਸਿੱਧ ਗੋਸ਼ਟ ਦਾ ਮਤਲਬ ਸੋਝੀ ਮਿਲਦੀ ਹੈ ਅੰਦਰੋਂ। ਫਿਰ ਗੁਰਵਾਕ ਚਾਨਣ ਸਦਾ ਨਿਰਮਲ ਸਾਚ ਤੀਰਥ ਮਜਨਾ, ਜਿਹੜੇ ਗੁਰ ਦੇ ਵਾਕ ਹੈਗੇ, ਜਿਹੜੇ ਬਚਨ ਹੈਗੇ ਆ ਉਹ ਨਿਰਮਲ ਹੈਗੇ ਆ, ਉਹਨਾਂ ਦੇ ਨਾਲ ਜਿਹੜੀ ਗੋਸ਼ਟੀ ਕਰਨੀ ਜਾਂ ਉਹਨਾਂ ਦੀ ਜਿਹੜੀ ਵਿਚਾਰ ਕਰਨੀ ਆ ਉਹ ਅਸਲੀ ਤੀਰਥ ਮਜਨ ਹੈਗਾ, ਉਹ ਅਸਲੀ ਮਲ ਕੇ ਨਹਾਉਣਾ ਹੈਗਾ, ਮਨ ਨੂੰ ਨਹਾਉਣਾ ਹੈਗਾ, ਪਾਣੀ ਪਾ ਕੇ ਨਹੀਂ, ਗੁਰਬਾਣੀ ਦੇ ਉਪਦੇਸ਼ ਦੁਆਰਾ, ਕਿਉਂਕਿ ਮਨ ਵੀ ਸੂਖਸ਼ਮ ਹੈਗਾ ਤੇ ਜਿਹੜੀ ਸੂਖਸ਼ਮ ਚੀਜ਼ ਹੈਗੀ ਉਦੋਂ ਜਿਹੜਾ ਜ਼ਿਆਦਾ ਸੂਖਸ਼ਮ ਚੀਜ਼ ਹੈ ਉਹਦੇ ਨਾਲ ਉਹਦਾ ਜਿਹੜਾ ਮੈਲ ਲਾਈ ਜਾ ਸਕਦੀ ਹੈ। ਤੇ ਇਸ ਤਰ੍ਹਾਂ ਜਿਹੜਾ ਹੈਗਾ ਤੈ ਹਰਖ, ਫਿਰ ਜਦੋਂ ਇੱਥੇ ਆਪਾਂ ਗੋਸ਼ਟ ਕਰਦੇ ਹਾਂ, ਜਦੋਂ ਇੱਥੋਂ ਜਿਹੜੀ ਸਮਝ ਆਉਂਦੀ ਆ ਫਿਰ ਉਹਦੇ ਲਈ ਹਰਖ, ਉਹਨੂੰ ਹਰਖ ਦਾ ਵੀ ਪਤਾ, ਹਰਖ ਦਾ ਮਤਲਬ ਹੁੰਦਾ ਹਰਸ਼, ਹਰਸ਼ ਦਾ ਮਤਲਬ ਖੁਸ਼ੀ, ਸੋਗ ਦਾ ਮਤਲਬ ਸੋਗ ਦਾ, ਜਿਹੜਾ ਕੋਈ ਮਰ ਜਾਂਦਾ ਤਾਂ ਆਪਾਂ ਸੋਗ ਕਰਦੇ ਹੈਗੇ ਆ, ਉਹਨੂੰ ਨਾ ਹੁੰਦਾ ਹਰਖ ਤੇ ਨਾ ਹੁੰਦਾ ਫਿਰ ਸੋਗ, ਸ਼ੋਕ ਕਹਿ ਲਓ, ਹਿੰਦੀ 'ਚ ਸ਼ੋਕ ਕਹਿੰਦੇ ਹੈਗੇ। ਫਿਰ ਉਹਦਾ ਨਾ ਜਨਮ ਹੁੰਦਾ ਤੇ ਨਾ ਉਹਦਾ ਮਰਨ ਹੁੰਦਾ, ਕਿਉਂਕਿ ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ, ਕਿਉਂਕਿ ਜੰਮਣ ਮਰਨ ਦਾ ਭਰਮ ਉਹਦਾ ਗਿਆ ਹੈਗਾ ਜਿਹਨੇ ਇੱਥੇ ਸੁਨ ਸਮਾਧ ਗੁਫਾ ਤੇ ਆਸਣ ਤੇ ਬੈਠ ਕੇ ਆਪਣਾ ਜਿਹੜਾ ਅੰਦਰ ਸ਼ਬਦ ਦੀ ਵਿਚਾਰ ਕੀਤੀ ਹੈਗੀ ਹੈ, ਉਹਦਾ ਜਨਮ ਮਰਨ ਮੁੱਕਿਆ, ਉਹਦੇ ਅੰਦਰੋਂ ਜਿਹੜੀ ਸਿੱਖਿਆ ਫਿਰ ਜਾਗ ਜਾਂਦੀ ਹੈ। ਸੋਈ ਸੋਈ ਜਾਗੀ ਚਿੱਤ ਲਾਈ ਤਿਤ ਲਾਗੀ, ਕਿਉਂਕਿ ਪਹਿਲਾਂ ਤਾਂ ਜਿਹੜੀ ਬੁੱਧੀ ਸੁੱਤੀ ਪਈ, ਪਰ ਜਦੋਂ ਇਹ ਦਰਵਾਜ਼ੇ ਦੇ ਮੂਹਰੇ ਜਦੋਂ ਸੁੱਤਾ ਪਿਆ ਹੋਵੇ ਕੋਈ, ਜੇ ਉਹਨੂੰ ਕੋਈ ਜਗਾ ਦੇਵੇ ਤਾਂ ਫਿਰ ਉਹਨੂੰ ਪਤਾ ਲੱਗਦਾ ਵੀ ਮੇਰਾ ਤਾਂ ਆਹ ਕੰਮ ਲਈ ਆਇਆ ਸੀਗਾ। ਇਸ ਤਰ੍ਹਾਂ ਫਿਰ ਉਹ ਜਦੋਂ ਜਾਗ ਜਾਂਦਾ ਹੈ ਉਹਦੇ ਵੀ ਅੰਦਰ ਫਿਰ ਜਿਹੜੀ ਸਿੱਖਿਆ ਪੈਦਾ ਹੁੰਦੀ ਹੈ। ਆਪਾਂ ਖਜ਼ਾਨੇ 'ਤੇ ਪਹੁੰਚਣ ਤੋਂ ਪਹਿਲਾਂ ਹੀ ਸੌਂ ਜਾਂਦੇ ਹਾਂ, ਕਿਉਂਕਿ ਆਪਣਾ ਜਿਹੜਾ ਤ੍ਰਿਕੁਟੀ ਵਿੱਚ ਧਿਆਨ ਨਾਲ ਆਪਾਂ ਸੰਸਾਰ ਨਾਲ ਜੁੜਦੇ ਹਾਂ, ਅਤੇ ਜਦੋਂ ਆਪਾਂ ਹਿਰਦੇ ਵਿੱਚ ਧਿਆਨ ਜਾਂਦਾ ਹੈਗਾ ਅੰਦਰ ਜਾਣ ਤੋਂ ਪਹਿਲਾਂ ਹੀ ਇਹ ਸੌਂ ਜਾਂਦਾ ਹੈ। ਇਸੇ ਕਰਕੇ ਆਪਾਂ ਨੂੰ ਇਹ ਨਹੀਂ ਪਤਾ ਕਿ ਸਾਹ ਕੌਣ ਲੈਂਦਾ ਹੈਗਾ। ਇਸ ਕਰਕੇ ਜਦੋਂ ਜਾਗ ਜਾਂਦਾ ਫਿਰ ਪਤਾ ਲੱਗ ਜਾਂਦਾ ਜਿਹੜਾ ਆਪਣਾ ਮੂਲ ਹੈਗਾ, ਉਹਦੇ ਕਰਕੇ ਜਿਹੜਾ ਇਹ ਮਨ ਹੈ, ਧਿਆਨ ਹੈ, ਤ੍ਰਿਕੁਟੀ ਵਿੱਚ ਆਉਂਦਾ ਜਾਂਦਾ ਹੈਗਾ। ਇਸ ਤਰ੍ਹਾਂ ਜਿਹਨੂੰ ਇਹ ਸੱਚ ਦੀ ਸਮਝ ਆ ਜਾਂਦੀ, ਉਹਦੇ ਲਈ ਨਾ ਹਰਖ ਆ ਅਤੇ ਨਾ ਸੋਗ ਆ, ਨਾ ਉਹਦਾ ਜਨਮ ਹੈ ਤਾਂ ਨਾ ਉਹਦਾ ਮਰਨ ਹੈ। ਪਰ ਜਿਹਨਾਂ ਨੂੰ ਸੱਚ ਦੀ ਸਮਝ ਨਹੀਂ ਹੈਗੀ, ਉਹਦੇ ਵਿੱਚ ਹਉਮੈ ਇਹ ਹੀ ਬੰਧਨਾ ਫਿਰ ਜੋਨੀ ਪਾਏ, ਉਹ ਹਉਮੈ ਦੇ ਕਰਕੇ ਬੰਧਨਾਂ ਵਿੱਚ ਪਏ ਆ, ਮੁੜ ਜੂਨਾਂ ਵਿੱਚ ਪੈਂਦੇ ਹਨ। ਇਸ ਕਰਕੇ ਕਈ ਵਾਰੀ ਕਹਿੰਦੇ ਸੁਣੇ ਮਿਲੇ ਆਪਾਂ ਨੂੰ, YouTube 'ਤੇ ਆਪਾਂ ਦੇਖਿਆ, ਉਹ ਕਹਿੰਦੇ ਕਿ ਜੰਮਣਾ ਮਰਨਾ ਹੁੰਦਾ ਹੀ ਨਹੀਂ ਹੈ। ਇਹ ਸਮਝਣ ਵਾਲੀਆਂ ਗੱਲਾਂ ਹੈਗੀਆਂ, ਉੱਦਾਂ ਹੀ ਕਹਿਣ ਨਾਲ ਕਿ ਜੰਮਣਾ ਮਰਨਾ ਨਹੀਂ ਹੁੰਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੰਮਣਾ ਮਰਨਾ ਉਨਾ ਚਿਰ ਹੈ ਜਿੰਨਾ ਚਿਰ ਆਪਾਂ ਨੂੰ ਸੱਚ ਦਾ ਗਿਆਨ ਨਹੀਂ ਹੈਗਾ, ਹਉਮੈ ਵਿੱਚ ਹੈਗੇ, ਹਉ ਵਿੱਚ ਸਚਿਆਰ, ਹਉ ਵਿੱਚ ਕੁੜਿਆਰ। ਹਉਮੈ ਦੇ ਕਰਕੇ ਕਰੀ ਆਪਣੇ ਆਪ ਨੂੰ ਸੱਚਾ ਸਮਝਦਾ ਅਤੇ ਆਪਣੇ ਆਪ ਨੂੰ ਝੂਠਾ ਵੀ ਸਮਝਦਾ ਹੈਗਾ। ਇਸ ਕਰਕੇ ਜਿਹੜਾ ਹਉਮੈ ਬੂਝੇ ਤਾਂ ਦਰ ਸੁਝੇ, ਜੇ ਹਉਮੈ ਨੂੰ ਬੁੱਝ ਲਵੇ ਤਾਂ ਉਹਨੂੰ ਜਿਹੜਾ ਗਾਂਹਲੇ ਰਸਤੇ ਦੀ ਸਮਝ, ਭਰਮ ਕੀ ਹੈਗਾ ਉਹਦੀ ਸਮਝ ਪੈਂਦੀ ਹੈਗੀ ਆ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗੀਤ ਨਹੀਂ ਹਰ ਤਨ ਪਾਇਆ। ਕਹਿੰਦੇ ਜੇ ਤੇ ਬਖਸ਼ਿਸ਼ ਹੁੰਦੀ ਹੈ, ਸੱਚ ਉਹਨੂੰ ਆਪ ਸਮਝਾ ਦਿੰਦਾ ਹੈਗਾ। ਫਿਰ ਆਪਣੇ ਮਨ ਨੂੰ ਸਾਧ ਕੇ ਕਹਿੰਦੇ ਤਿਨੀ ਹਰ ਤਨ ਪਾਇਆ, ਆਪਣੇ ਮਨ ਨੂੰ ਸਾਧ ਕੇ ਉਹ ਫਿਰ ਸੱਚ ਦੇ ਗਿਆਨ ਨੂੰ ਪਾ ਲੈਂਦੇ ਹਨ। ਦਿਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਣ ਹਰ ਮੇਰੀ ਰਾਸ। ਨਾਨਕ ਜੀ ਬੇਨਤੀ ਕਰਦੇ ਹਨ ਕਿ ਦਾਸ ਦੀ ਤਾਂ ਇਹੋ ਹੀ ਅਰਦਾਸ ਹੈਗੀ ਆ ਦਿਆਲ ਪੁਰਖ ਅੱਗੇ, ਕਿ ਜਿਹੜਾ ਹਰ ਹੈਗਾ, ਜਿਹੜਾ ਆਪਣਾ ਹਰ ਮੇਰੀ ਰੀਤ ਪ੍ਰੀਤ, ਹਰ ਮੇਰੀ ਕਥਾ ਕਹਾਣੀ, ਜਿਹੜਾ ਆਪਣਾ ਜਿਹੜਾ ਮੂਲ ਹੈਗਾ ਉਹੀ ਮੇਰੀ ਰੀਤ ਆ, ਉਹਦੇ ਨਾਲ ਹੀ ਮੇਰੀ ਪ੍ਰੀਤ ਹੈ, ਉਹੀ ਮੇਰੀ ਕਥਾ ਅਤੇ ਉਹੀ ਮੇਰੀ ਕਹਾਣੀ ਹੈ, ਕਿਉਂਕਿ ਸਭ ਤੋਂ ਉੱਤਮ ਹਰ ਕੀ ਕਥਾ, ਉਹਦੀ ਕਥਾ ਜਿਹੜੀ ਸਭ ਤੋਂ ਉੱਤਮ ਹੈ। ਇਸ ਕਰਕੇ ਜਿਹੜੀ ਮੇਰੀ ਵਰਤਣੀ ਹੈਗੀ ਹੈ, ਮੇਰਾ ਵਿਵਹਾਰ ਹੈਗਾ, ਉਹਦੇ ਵਿੱਚ ਵੀ ਹਾਰ ਹੈਗਾ, ਅਤੇ ਜਿਹੜਾ ਮੇਰੇ ਅੰਦਰ ਸੱਚ ਦਾ ਗਿਆਨ ਹੈ, ਧਨ ਹੈਗਾ, ਰਾਸ਼ੀ ਹੈਗੀ, ਉਹ ਵੀ ਹਾਰ ਹੈਗੀ ਆ। ਅਤੇ ਇਹਦੀ ਇਹੋ ਹੀ ਨਾਨਕ ਜੀ ਅਰਦਾਸ ਕਰਦੇ ਹਨ ਕਿ ਸਾਨੂੰ ਵੀ ਇਹ ਆਪਣੇ ਮੂਲ ਜਿਹੜਾ ਹਾਰ ਉਹਨੂੰ ਹੀ ਸਮਝਣਾ ਚਾਹੀਦਾ ਹੈਗਾ, ਉਹਦੀ ਹੀ ਜਿਹੜੀ ਸੇਵਾ ਕਰਨੀ ਚਾਹੀਦੀ ਹੈ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ, ਹਰ ਸੇਵਾ ਤੇ ਮਨ ਚਿੰਧਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਈ ਜੀਓ।
ਹੁਣ ਕਿਉਂਕਿ ਦੂਜੀ ਸੇਵਾ ਜਿਹੜੀ ਹੈ ਮਾਇਆ ਦੀਆਂ ਛਾਵਾਂ ਹੈਗੀਆਂ, ਉਹਦੇ ਨਾਲ ਜਿਹੜਾ ਜਨਮ ਵਿਅਰਥ ਚੱਲ ਜਾਂਦਾ ਹੈ। ਪਰ ਜੇ ਆਪਾਂ ਮੂਲ ਦੀ ਸੇਵਾ ਕਰੀਏ, ਮੂਲ ਨੂੰ ਜਾਣੀਏ, ਸ਼ਬਦ ਦੀ ਵਿਚਾਰ ਕਰੀਏ, ਤਾਂ ਉਹਦੇ ਗਿਆਨ ਵਿੱਚ ਵਾਧਾ ਹੁੰਦਾ ਹੈ। ਅਤੇ ਉਹਦੇ ਗਿਆਨ ਵਿੱਚ ਵਾਧਾ ਹੋਣ ਦੇ ਨਾਲ ਹੀ ਉਹ ਆਪਣੇ ਮਨ ਨੂੰ ਕਾਬੂ ਕਰ ਲੈਂਦਾ ਹੈ, ਆਪਣੇ ਧਿਆਨ ਨੂੰ ਕਾਬੂ ਕਰ ਲੈਂਦਾ ਹੈ, ਆਪਣੇ ਧਿਆਨ ਨੂੰ ਵੱਸ ਵਿੱਚ ਕਰ ਲੈਂਦਾ ਹੈ। ਆਪਣੀਆਂ ਇੱਛਾਵਾਂ ਨੂੰ ਵੱਸ ਵਿੱਚ ਕਰ ਲੈਣ ਨੂੰ ਹੀ ਮਨ ਨੂੰ ਕਾਬੂ ਕਰਨਾ ਕਿਹਾ ਗਿਆ ਹੈ। ਅਤੇ ਉਹ ਜਿਹੜਾ ਹੈ ਸੰਸਾਰ ਸਾਗਰ ਜਿਹੜਾ 3 ਗੁਣਾਂ ਵਾਲੀ ਜਿਹੜੀ ਮਾਇਆ ਹੈਗੀ, ਉਹ ਤੋਂ ਉੱਪਰ ਉੱਠ ਜਾਂਦਾ ਹੈ। ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੂਤੀਆ ਤਿਆਗੀ ਲੋਗਾ ਰੇਤ, ਤ੍ਰਿਤੀਆ ਦੁਰਜਨ ਮੀਤ ਸਮਾਨੇ, ਤੁਰੀਆ ਗੁਣ ਮਿਲ ਸਾਧ ਪਛਾਨੇ। ਜਿਹੜਾ ਤੁਰੀਆ ਗੁਣ ਹੈ ਉਹ ਜਿਹੜਾ ਆਪਣਾ ਮੂਲ ਸਾਧ ਹੈਗਾ, ਉਹਨੂੰ ਮਿਲ ਕੇ ਪਛਾਣਿਆ ਜਾਂਦਾ ਹੈਗਾ। ਜੇ ਕਿਸੇ ਨੇ ਤੁਰੀਆ ਗੁਣ ਦੀ ਸਮਝ ਲੈਣੀ ਹੋਵੇ, ਚੌਥੇ ਪਦ ਨੂੰ ਸਮਝਣਾ ਹੋਵੇ, ਤਾਂ ਉਹਨੂੰ ਗੁਰਬਾਣੀ ਦਾ ਉਪਦੇਸ਼ ਜਿਹੜਾ ਸੁਣ ਕੇ ਮੰਨਣਾ ਪੈਂਦਾ, ਫਿਰ ਉਹਦੇ ਅਨੁਸਾਰ ਚੱਲਣਾ ਪੈਂਦਾ ਹੈ। ਫਿਰ ਉਹਨੂੰ ਪਤਾ ਲੱਗਦਾ ਜਿਹੜਾ ਗੁਰਮੁਖ ਹੈਗਾ ਉਹ ਚੌਥੇ ਪਦ ਵਿੱਚ ਵਰਤਦਾ ਹੈ, ਤੁਰੀਆ ਗੁਣ ਵਿੱਚ ਵਰਤਦਾ ਹੈ, ਅਤੇ ਤ੍ਰੈ ਗੁਣ ਦੇ ਵਿੱਚ ਜਿਹੜਾ ਹੈਗਾ ਉਹ ਸੰਸਾਰ ਸਮਾਇਆ ਹੋਇਆ ਹੈਗਾ। ਅਤੇ ਇਹ ਭਰਮ ਦਾ ਅੰਡਾ ਹੈਗਾ 3 ਗੁਣਾਂ ਦਾ। ਇਹ ਜਿਹੜੇ ਤਿੰਨ ਜਿਹੜੇ ਕਾਲ ਹੈਗੇ ਜਾਂ 3 ਯੁੱਗ ਹੈਗੇ ਆ, ਇਹ ਮਾਇਆ ਦੇ ਕਰਕੇ ਹੈਗੇ ਆ, ਗੁਰਮੁਖਾਂ ਦੇ ਲਈ ਨਹੀਂ ਹੁੰਦੇ। ਤਿੱਥੇ ਪਵਨ ਨਾ ਪਾਵ ਕੋ, ਨਾ ਜਲ ਨਾ ਆਕਾਰ। ਜਿੱਥੇ ਗੁਰਮੁਖਾਂ ਦਾ ਵਾਸਾ ਹੁੰਦਾ, ਨਾ ਉੱਥੇ ਪਵਨ ਹੈ, ਨਾ ਭਾਵ ਕੋ ਹੈਗਾ, ਨਾ ਜਲ ਦਾ ਨਾ ਆਕਾਰ ਹੈਗਾ। ਇਹ ਸਿਰਫ ਭਰਮ ਦੇ ਆਂਡੇ ਕਰਕੇ ਹੈਗਾ। ਜਿਹੜੇ ਭਰਮ ਦੇ ਆਂਡੇ ਵਿੱਚ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜਿਹੜਾ ਬ੍ਰਹਮ ਅੰਡੇ ਵਿੱਚ ਹੈਗਾ, ਜਿਹੜਾ ਬ੍ਰਹਮ ਆਕਾਸ਼ ਵਿੱਚ ਜਦੋਂ ਬ੍ਰਹਮ ਹੈ, ਉਹਨੂੰ ਜਿਹੜਾ ਭਰਮ ਦੀ ਜੋਤ ਨੂੰ ਭਰਮ ਨੇ ਘੇਰਿਆ ਹੋਇਆ ਹੈਗਾ, ਉਹ ਭਰਮ ਦੇ ਕਰਕੇ ਹੀ ਮੁੜ ਜਨਮ ਲੈਂਦਾ ਹੈ। ਜਿੰਨਾ ਚਿਰ ਉਹਦਾ ਭਰਮ ਦਾ ਅੰਡਾ ਫੁੱਟਦਾ ਨਹੀਂ ਹੈਗਾ ਅਤੇ ਮਨ ਦੇ ਵਿੱਚ ਪ੍ਰਕਾਸ਼ ਨਹੀਂ ਹੁੰਦਾ, ਅਤੇ ਉਹ ਮਨਮੁਖੀ ਅਵਸਥਾ ਵਿੱਚ ਤੁਰਿਆ ਫਿਰਦਾ ਰਹਿੰਦਾ ਹੈਗਾ। ਅਤੇ ਮਨਮੁਖਤਾ ਦੇ ਕਰਕੇ ਹੀ ਸਾਖਤ ਵੀ ਉਹੀ ਹੁੰਦਾ ਹੈਗਾ, ਅਤੇ ਲੋਭੀ ਵੀ ਹੁੰਦਾ ਹੈਗਾ, ਅਤੇ ਸਾਰੇ ਜਿਹੜੇ ਅਵਗੁਣ ਉਹਦੇ ਵਿੱਚ ਹੁੰਦੇ ਹੈਗੇ ਆ। ਪਰ ਜਿਹੜਾ ਤੁਰੀਆ ਗੁਣ ਮਿਲ ਸਾਧ ਪਛਾਣੇ, ਜਿਹੜਾ ਸਾਧ ਨੂੰ ਆਪਣੇ ਮੂਲ ਨੂੰ ਮਨ ਨੂੰ ਸਾਧ ਲੈਂਦਾ ਹੈਗਾ, ਅਤੇ ਉਹ ਚੌਥੇ ਗੁਣਾਂ ਵਿੱਚ ਉਹਦਾ ਵਾਸਾ ਹੁੰਦਾ, ਉਹਨੂੰ ਚੌਥੇ ਪਦ ਦੀ ਸਮਝ ਹੁੰਦੀ ਹੈ। ਜੇ ਕਿਸੇ ਨੂੰ ਕੋਈ ਕੁਐਸਚਨ ਹੋਵੇ ਗੁਰਬਾਣੀ ਪ੍ਰਤੀ ਤਾਂ ਉਹ ਕਮੈਂਟ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।